ਪ੍ਰੀਵੀਅਸ ਵੀਡੀਓ ਵਿੱਚ ਕੰਪਲੈਕਸ ਸੈਂਟੈਂਸ ਬਾਰੇ ਦੇਖਿਆ। ਇਸ ਵਿੱਚ ਕੰਪਾਊਂਡ ਸੈਂਟੈਂਸ ਬਾਰੇ ਗੱਲ ਕਰਦੇ ਹਾਂ। ਕੰਪਾਊਂਡ ਸੈਂਟੈਂਸ ਕੀ ਹੁੰਦੇ ਨੇ? ਇੱਕ ਕੰਪਾਊਂਡ ਸੈਂਟੈਂਸ ਵਿੱਚ ਘੱਟੋ ਘੱਟ 2 ਇੰਡੀਪੈਂਡੈਂਟ ਕਲੌਜ਼ਸ ਹੁੰਦੇ ਹਨ ਜਿਨ੍ਹਾਂ ਦੇ ਆਈਡੀਆ ਰਿਲੇਟਡ ਹੁੰਦੇ ਹਨ। ਕੰਪਾਊਂਡ ਸੈਂਟੈਂਸਸ ਵਿੱਚ ਇੰਡੀਪੈਂਡੈਂਟ ਕਲੌਜ਼ ਇੱਕ ਕੋਆਰਡੀਨੇਟਿੰਗ ਕੰਜੰਕਸ਼ਨ ਨਾਲ ਜੋੜੇ ਜਾ ਸਕਦੇ ਨੇ, ਜਿਵੇਂ ਫॉर, ਐਂਡ, ਨੌਰ, ਬਟ, ਔਰ, ਜੈਟ, ਸੋ, ਅਤੇ ਇੱਕ ਸੈਮੀਕੋਲਨ ਨਾਲ। ਨੈਕਸਟ, ਕੰਪਾਊਂਡ ਸੈਂਟੈਂਸਸ ਦੀ ਲੋੜ ਕੀ ਹੁੰਦੀ ਹੈ? ਕੰਪਾਊਂਡ ਸੈਂਟੈਂਸਸ ਪ੍ਰੈਜ਼ੈਂਟ ਕਰਨ ਦੇ ਵਿੱਚ ਹੈਲਪ ਕਰਦੇ ਨੇ 2 ਚੀਜ਼ਾਂ, ਸੈਂਸ ਆਫ ਸੈਂਟੈਂਸ ਫਲੂਐਂਸੀ ਅਤੇ ਵੈਰਾਈਟੀ ਸੈਂਟੈਂਸ ਸਟਾਈਲਸ ਦੇ ਵਿੱਚ ਅਤੇ ਸਟਰਕਚਰ। ਇਹ ਦੋਹੇ ਚੀਜ਼ਾਂ ਸ਼ੋਅ ਕਰਨ ਦੇ ਲਈ ਕੰਪਾਊਂਡ ਸੈਂਟੈਂਸਸ ਯੂਜ਼ ਹੁੰਦੇ ਨੇ। ਅਤੇ ਇਹ ਵੀ ਗੱਲ ਦੇਖੀ ਜਾ ਸਕਦੀ ਹੈ ਕਿ ਤੁਸੀਂ ਕਦੇ ਵੀ ਜੇ ਕੋਈ ਇੰਗਲਿਸ਼ ਲੈਂਗੁਏਜ ਰਿਲੇਟਡ ਯੂਨੀਵਰਸਿਟੀ ਟੈਸਟ ਜਾਂ ਕੋਈ ਵੀ ਇੰਟਰਨੈਸ਼ਨਲ ਐਗਜ਼ਾਮ ਦਿੰਦੇ ਹੋ ਤਾਂ ਉਸ ਵਿੱਚ ਸ਼ੋਅ ਕਰਨਾ ਹੁੰਦਾ ਐਗਜ਼ਾਮੀਨਰ ਨੂੰ ਆਪਦੀ ਇੰਗਲਿਸ਼ ਲੈਂਗੁਏਜ ਸਕਿੱਲਸ, ਐਗਜ਼ਾਮੀਨੇਸ਼ਨ ਸਿਸਟਮ ਨੂੰ, ਕਿ ਮੇਰੇ ਕੋਲ ਇੰਗਲਿਸ਼ ਲੈਂਗੁਏਜ 'ਤੇ ਬੈਟਰ ਕਮਾਂਡ ਆ। ਇਹ ਸ਼ੋਅ ਹੋ ਸਕਦੀਆਂ ਹਨ ਜੇਕਰ ਆਪਾਂ ਡਿਫਰੈਂਟ ਸਟਾਈਲ ਅਤੇ ਸੈਂਟੈਂਸਸ ਬਣਾ ਕੇ ਵੈਰਾਈਟੀ ਸ਼ੋਅ ਕਰਦੇ ਹਾਂ ਲਿਖ ਕੇ। ਅਤੇ ਕੰਪਾਊਂਡ ਸੈਂਟੈਂਸਸ ਐਗਜ਼ਾਮੀਨਰ ਨੂੰ ਇੰਪ੍ਰੈਸ ਕਰਨ ਦਾ ਬਹੁਤ ਵਧੀਆ ਤਰੀਕਾ। ਅਤੇ ਇਹ ਐਗਜ਼ਾਮਪਲਸ ਨੇ ਕੰਪਾਊਂਡ ਸੈਂਟੈਂਸਸ ਦੀਆਂ, ਜਿਵੇਂ ਫਸਟ, ਸ਼ੀ ਡਿਡ ਨਾਟ ਚੀਟ ਔਨ ਦੀ ਟੈਸਟ ਫॉर ਇਟ ਵਾਜ਼ ਨਾਟ ਰਾਈਟ ਥਿੰਗ ਟੂ ਡੂ। ਇੱਥੇ ਇਹ ਇੱਕ ਕੰਪਾਊਂਡ ਸੈਂਟੈਂਸ ਆ, ਪਰ ਇਸ ਦੇ ਵਿੱਚ 2 ਸੈਂਟੈਂਸ ਨੇ। ਫਸਟ ਹੈਗਾ ਸ਼ੀ ਡਿਡ ਨਾਟ ਚੀਟ ਔਨ ਦੀ ਟੈਸਟ, ਸੈਕੰਡ ਇਟ ਵਾਜ਼ ਨਾਟ ਰਾਈਟ ਥਿੰਗ ਟੂ ਡੂ। ਇਹਦੇ ਵਿੱਚ ਕੋਆਰਡੀਨੇਟਿੰਗ ਕੰਜੰਕਸ਼ਨ ਫॉर ਲੱਗਿਆ ਹੋਇਆ। ਇੱਥੇ ਬੋਥ ਸੈਂਟੈਂਸਸ ਆਪਣੇ ਆਪ ਦੇ ਵਿੱਚ ਕੰਪਲੀਟ ਸੈਂਟੈਂਸ ਨੇ, ਇੱਕ ਕੰਪਲੀਟ ਮੈਸੇਜ ਦਿੰਦੇ ਨੇ। ਸੋ ਇਹ ਦੋਵੇਂ ਇੰਡੀਪੈਂਡੈਂਟ ਕਲੌਜ਼ਸ ਨੇ ਅਤੇ ਇਹਨਾਂ ਨੂੰ ਜੋੜਿਆ ਫॉर ਨੇ ਹੋਇਆ। ਇਸ ਸੈਂਟੈਂਸ ਦੇ ਵਿੱਚ ਕੌਮਾ ਯੂਜ਼ ਕੀਤਾ ਗਿਆ ਅਤੇ ਕੋਆਰਡੀਨੇਟਿੰਗ ਕੰਜੰਕਸ਼ਨ ਇਹਨਾਂ ਨੂੰ ਜੋੜਨ ਦੇ ਲਈ। ਅਤੇ ਜਿਵੇਂ ਨੈਕਸਟ ਆ, ਆਈ ਐਮ ਕਾਊਂਟਿੰਗ ਮਾਈ ਕੈਲਰੀਜ਼ ਜੈਟ ਆਈ ਵਾਂਟ ਟੂ ਹੈਵ ਡੈਜ਼ਰਟ। ਇਹਦੇ ਵਿੱਚ ਵੀ ਸੇਮ ਸੀਨ ਆ, ਆਈ ਐਮ ਕਾਊਂਟਿੰਗ ਮਾਈ ਕੈਲਰੀਜ਼, ਆਈ ਵਾਂਟ ਟੂ ਹੈਵ ਏ ਡੈਜ਼ਰਟ। ਇਹ ਦੋਵੇਂ ਇੰਡੀਪੈਂਡੈਂਟ ਕਲੌਜ਼ਸ ਨੇ, ਆਪਣੇ ਆਪ ਦੇ ਵਿੱਚ ਕੰਪਲੀਟ ਸੈਂਟੈਂਸ ਨੇ। ਕੌਮਾ ਲਾਉਣ ਤੋਂ ਬਾਅਦ ਜੈਟ ਕੰਜੰਕਸ਼ਨ ਲੱਗਿਆ ਹੋਇਆ। ਅਤੇ ਇੱਦਾਂ ਹੀ ਨੈਕਸਟ ਸੈਂਟੈਂਸਸ ਨੇ, ਆਈ ਰੀਅਲੀ ਨੀਡ ਟੂ ਗੋ ਟੂ ਵਰਕ ਬਟ ਆਈ ਐਮ ਟੂ ਟਾਇਰਡ, we got there early and we got really good seats. My friends were busy so I went to movie alone. I thought the promotion would be mine but my attendance was not good enough. Should we start the meeting now or wait for everyone to log in? ਇਸ ਤੋਂ ਪਹਿਲਾਂ ਜੋ ਕੰਪਾਊਂਡ ਸੈਂਟੈਂਸਸ ਕੀਤੇ ਨੇ ਉਹਨਾਂ ਦੇ ਵਿੱਚ ਕੌਮਾ ਅਤੇ ਕੰਜੰਕਸ਼ਨ ਯੂਜ਼ ਕੀਤਾ। ਅਤੇ ਨੈਕਸਟ ਜੋ ਟਾਈਪ ਆ ਉਹ ਆ ਸੈਮੀਕੋਲਨ ਕੰਪਾਊਂਡ ਸੈਂਟੈਂਸਸ। ਸੈਮੀਕੋਲਨ ਕੰਪਾਊਂਡ ਸੈਂਟੈਂਸਸ ਦੇ ਵਿੱਚ 2 ਸੈਂਟੈਂਸ ਕੰਬਾਈਨ ਕੀਤੇ ਜਾਂਦੇ ਨੇ ਇੱਕ ਪ੍ਰੋਪਰ ਸੈਂਟੈਂਸ ਦੇ ਵਿੱਚ। ਇਹਦੇ ਵਿੱਚ ਸਿਰਫ ਸੈਮੀਕੋਲਨ ਲਾਇਆ ਜਾਂਦਾ, ਇਹਦੇ ਵਿੱਚ ਕੌਮਾ ਨਹੀਂ ਲੱਗਦਾ, ਇਹਦੇ ਵਿੱਚ ਕੋਈ ਕੰਜੰਕਸ਼ਨ ਨਹੀਂ ਲੱਗਦੀ, ਐਂਡ, ਵਟ, ਫॉर, ਔਰ, ਸੋ, ਜੈਟ। ਇਸ ਟਾਈਪ ਦੇ ਕੰਪਾਊਂਡ ਸੈਂਟੈਂਸ ਵਿੱਚ ਕੋਈ ਕੰਜੰਕਸ਼ਨ ਨਹੀਂ ਹੁੰਦੀ। ਸੋ ਓਕੇ, ਇਸ ਚੀਜ਼ ਦਾ ਧਿਆਨ ਰੱਖਣਾ ਕਿ ਬੋਥ ਸੈਂਟੈਂਸਸ ਲੌਜੀਕਲੀ ਜੁੜਦੇ ਹੋਣ ਇੱਕ ਦੂਜੇ ਦੇ ਨਾਲ। ਇਸ ਦਾ ਸਭ ਤੋਂ ਸੌਖਾ ਤਰੀਕਾ ਇਸ ਨੂੰ ਸਮਝਣ ਦਾ ਇਹੀ ਹੈ ਕਿ ਸੈਮੀਕੋਲਨ ਸੈਂਟੈਂਸ ਦੇ ਪੀਰੀਅਡ ਨੂੰ ਰੀਪਲੇਸ ਕਰੂ। ਅਤੇ ਪੀਰੀਅਡ ਨੂੰ ਰੀਪਲੇਸ ਕਰਨ ਦਾ ਜੋ ਫੰਡਾ ਉਹ ਇਹ ਆ ਕਿ ਜਿਵੇਂ ਇੱਥੇ ਇੱਕ ਸੈਂਟੈਂਸ ਆ, ਡੇਵਿਡ ਲਵਸ ਕੈਨੇਡਾ, ਹੀ ਸਟੱਡੀਜ਼ ਦੇਅਰ। ਜੇ ਸੈਮੀਕੋਲਨ ਨੂੰ ਹਟਾ ਕੇ ਇੱਥੇ ਫੁੱਲ ਸਟਾਪ ਪੀਰੀਅਡ ਲਾ ਦਿੱਤਾ ਜਾਵੇ ਤਾਂ ਇਹ 2 ਅਲੱਗ ਸੈਂਟੈਂਸ ਬਣ ਜਾਣਗੇ। ਪਰ ਪੀਰੀਅਡ ਨੂੰ ਹਟਾ ਕੇ ਇੱਥੇ ਇੱਕ ਸੈਮੀਕੋਲਨ ਲੱਗਿਆ ਹੋਇਆ ਅਤੇ ਇਹ ਇੱਕ ਕੰਪਾਊਂਡ ਸੈਂਟੈਂਸ ਬਣ ਗਿਆ, ਡੇਵਿਡ ਲਵਸ ਕੈਨੇਡਾ, ਹੀ ਸਟੱਡੀਜ਼ ਦੇਅਰ। ਇਹ 2 ਸੈਂਟੈਂਸ ਬਣ ਸਕਦੇ ਨੇ ਕੈਨੇਡਾ ਤੋਂ ਬਾਅਦ ਫੁੱਲ ਸਟਾਪ ਲਗਾਏ ਜਾਣ 'ਤੇ। ਸੋ ਨੈਕਸਟ ਆ ਇਸ ਦੇ ਵਰਗਾ ਹੀ, ਰਿਕ ਇਜ਼ ਏ ਟੀਚਰ, ਹੀ ਲਵਸ ਟੂ ਡਿਲੀਵਰ ਲੈਕਚਰਸ। ਨੇਹਾ ਇਜ਼ ਏ ਰਾਈਟਰ, ਸ਼ੀ ਲਵਸ ਟੂ ਸ਼ੇਅਰ ਹਰ ਸਟੋਰੀ ਔਨ ਸੋਸ਼ਲ ਮੀਡੀਆ। Social media is a powerful tool. It gives us platform to voice our opinion.